नहीं मिला था मैं। ਸਾਨੂੰ ਅੱਜ ਤੱਕ ਬਿਲਕੁਲ ਸਿੰਪਲ ਮਾਸਕ ਮਿਲਦਾ ਠੀਕ ਹੈ, ਰੋ ਰੋ ਕੇ ਗਲਵਸ ਮਿਲਦੇ ਆ। ਮੈਂ ਭਾਵੇਂ ਰੂਰਲ ਮੈਡੀਕਲ ਆਫੀਸਰ ਹਾਂ ਪਰ ਮੈਂ ਸਪੈਸ਼ਲਾਈਜੇਸ਼ਨ ਕੀਤੀ ਹੋਈ ਹੈ, ਇਸ ਕਰਕੇ ਮੈਨੂੰ ਚੰਗੀ ਤਰ੍ਹਾਂ ਪਤਾ ਗਾਈਡਲਾਈਨਸ ਕੀ ਹੁੰਦੀਆਂ ਨੇ। ਬਟ ਜਿਹੜੇ ਹੁਣ 16 ਤਰੀਕ ਨੂੰ ਉਸ ਦਿਨ ਯਾਤਰੂ ਗਏ ਆ ਪਾਕਿਸਤਾਨ, ਉਹਨਾਂ ਮੁੰਡਿਆਂ ਕੋਲ ਕੋਈ ਵੀ ਸਮਾਨ ਨਹੀਂ ਸੀ ਹੈਗਾ, ਜਿਨ੍ਹਾਂ ਦੇ ਵਿੱਚੋਂ ਦੋ ਕੇਸ ਪੋਜ਼ਿਟਿਵ ਪਾਏ ਗਏ ਆ। अमृतसर के डिप्टी कमिश्नर के कार्यालय के बाहर रोष प्रदर्शन कर रहे ये डॉक्टर अमृतसर देहाती के मेडिकल स्टाफ के डॉक्टर और नर्स हैं, और इस मेडिकल स्टाफ ने सिविल सर्जन पर आरोप लगाते हुए कहा कि इन लोगों को अभी तक M95 मास्क नहीं मिले और ना ही इनके पास PPE की किट्स अवेलेबल हैं। साथ ही इन लोगों का कहना है कि इनकी एक मेडिकल टीम अटारी बॉर्डर पर भी है जो कोरोना वायरस के शकी मरीजों की चेकिंग कर रही है और उनके पास भी कोरोना वायरस से लड़ने के लिए कोई प्रकोशन नहीं है। उन्होंने बताया कि पिछले दिन ही जो पाकिस्तान के नागरिक पाकिस्तान में वापस गए उनमें से दो लोग कोरोना पॉजिटिव आए हैं, जिसकी जानकारी पाकिस्तान विभाग ने उनको ईमेल के राही दी, जिससे कि उन लोगों को भी खतरा बना हुआ है। साथ ही इन लोगों का कहना है कि हमें कोई भी पूरी जानकारी नहीं दी जाती और ना ही हमें अभी तक कोई भी कोरोना वायरस से बचने की सुविधा दी गई है। उन लोगों ने कहा कि उन्होंने बीते दिन अमृतसर से सांसद गुरजीत सिंह ओजला से भी मिले, जिसके बाद उन्हें एक एक M95 मास्क मिला, लेकिन उन्होंने डॉक्टरों और नर्सों को बताया कि उन्हें रो रो कर एक जोड़ी ग्लव्स मिलती हैं। उन्होंने सिविल प्रशासन से मांग की है कि उन्हें भी PPE की किट्स और दस्ताने व मास्क मुहैया करवाए जाए, जिससे कि वह भी कोरोना वायरस को खत्म करने के लिए डॉक्टरों का सहयोग कर सके। मेरा नाम डॉक्टर नवनीत है, मैं रूरल मेडिकल ऑफिसर चगावा। असी रैपिड रिस्पोंस टीम अटारी एंड एयरपोर्ट ते सारियां ड्यूटियां अपनी तनदेही दे नाल निभा रहे हैं, पर गल ये है कि साढ़े तो बहुत सारी इन्फॉर्मेशन लुकोई जाती है। जिवें सैटरडे नू लवली प्रोफेसनल यूनिवर्सिटी फगवाड़ा का जिहड़ा एक स्टूडेंट है वह पॉजिटिव सीगा, उहदे नाल दे उहनां दे होस्टल दे 170 बच्चों की फ्लाइट सीगी ट्यूजडे नू जो कि भूटान जाने सीगे। सानू कोई इन्फॉर्मेशन नहीं सी किसी वालों, ना सानू N95 मास्क दिता गया, ना सानू PPE किट्स दित्तियां गईयां। उन्हां विचों कोई एसिम्टोमैटिक पॉजिटिव भी हो सकता ते असी उन्हां नू देखिया ते कईयां ने बिल्कुल सिंपल मास्क पाए हुए सीगे, क्योंकि ओबवियसली जे बंदे नू कुछ पता नहीं हैगा कि बंदा उन्हां नू नॉर्मल लैके चलता है ते आपां थोड़े जे अवेसले हो जांदे आ। जे सानू कोई इन्फॉर्मेशन होगी कि भाई इन्हां नू थोड़ा ध्यान नाल चैक करो, आपां ओबवियसली असी अपनियां प्रीकॉशनस लै लांगे, अपने वल्लों प्रीकॉशनस लै लांगे, अपने वल्लों किसी तरह N95 मास्क परचेज करने की कोशिश करांगे। हुण N95 तुहानू पता सारे कितने ब्लैक मार्केटिंग चलती पई हैगी, किसी नूं नहीं अवेलेबल हैगा, लैना ही बहुत औखा है। आ पता नहीं मैं कितने तो अरेंज किया हैगा ते नाल अपने थोड़े बहुत साथियों नूं अरेंज करके दिता, पर यह जिहड़े फार्मासिस्ट हैं जिन्हां दी पे इन्नी घट हैगी वह कितों अरेंज कर लैणगे सारियां चीज़ां अपने आप, जदों गवर्नमेंट दे कंट्रोल दे विच है सारा कुछ, सानूं अरेंज करवाण। ਸਾਨੂੰ ਅੱਜ ਤੱਕ ਬਿਲਕੁਲ ਸਿੰਪਲ ਮਾਸਕ ਮਿਲਦਾ ਠੀਕ ਹੈ, ਰੋ ਰੋ ਕੇ ਗਲਵਸ ਮਿਲਦੇ ਆ ਠੀਕ ਹੈ, ਸੈਨੇਟਾਈਜ਼ਰ ਮੈਂ ਕਿਹਾ ਮੈਨੂੰ ਸ਼ਰਮ ਆ ਜਾਏਗੀ ਕਿ ਹਾਂ ਇੰਨਾ ਕੁ ਸੈਨੇਟਾਈਜ਼ਰ ਦਿੰਦੇ ਆ ਠੀਕ ਹੈ ਨਾ, ਉਹ ਵੀ ਪਾਣੀ ਵਾਲੀ ਬੋਟਲ ਦੇ ਵਿੱਚ ਪਾ ਕੇ ਐਂਡ ਤੇ ਉੱਪਰੋਂ ਜੇ ਅਸੀਂ ਕਦੇ ਕੁਛ ਬੋਲਦੇ ਹਾਂ ਉਹਨਾਂ ਨੂੰ ਦੱਸਦੇ ਹਾਂ ਤਾਂ ਕਹਿੰਦੇ ਗਾਈਡਲਾਈਨਸ ਇਹ ਨਹੀਂ ਹੈਗੀਆਂ। ਮੈਂ ਭਾਵੇਂ ਰੂਰਲ ਮੈਡੀਕਲ ਆਫੀਸਰ ਹਾਂ ਪਰ ਮੈਂ ਸਪੈਸ਼ਲਾਈਜੇਸ਼ਨ ਕੀਤੀ ਹੋਈ ਹੈ, ਇਸ ਕਰਕੇ ਮੈਨੂੰ ਚੰਗੀ ਤਰ੍ਹਾਂ ਪਤਾ ਗਾਈਡਲਾਈਨਸ ਕੀ ਹੁੰਦੀਆਂ ਨੇ। ਮੈਂ ਸਵਾਈਨ ਫਲੂ ਵਾਰਡ ਦੇ ਵਿੱਚ ਵੀ ਕੰਮ ਕੀਤਾ, ਜਦੋਂ ਸਵਾਈਨ ਫਲੂ ਦਾ ਉਹ ਸੀ ਜਦੋਂ ਮੈਂ ਉੱਥੇ PG ਕਰ ਰਹੀ ਸੀ, ਮੈਂ ਸਵਾਈਨ ਫਲੂ ਦੇ ਪੇਸ਼ੈਂਟਸ ਵੀ ਦੇਖੇ ਹੋਏ ਆ, ਇਸ ਕਰਕੇ ਮੈਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਜਦੋਂ ਇੱਦਾਂ ਦੇ ਵਿੱਚ ਅਸੀਂ ਪੇਸ਼ੈਂਟ ਦੇ ਨਾਲ ਐਕਸਪੋਜ਼ ਹੋ ਰਹੇ ਹਾਂ ਤਾਂ ਉਦੋਂ ਕਿਹੜੀ ਚੀਜ਼ ਚਾਹੀਦੀ ਹੈ ਕਿਹੜੀ ਨਹੀਂ ਚਾਹੀਦੀ। ਸਾਨੂੰ N95 ਮਾਸਕ, ਗਲਵਸ, ਸੈਨੇਟਾਈਜ਼ਰ ਇਹ ਤਾਂ ਪੱਕਾ ਸਾਰਿਆਂ ਵਾਸਤੇ ਚਾਹੀਦੇ ਆ। PPE ਕਿੱਟ ਦੇਖੋ, PPE ਕਿੱਟ ਦੀ ਗੱਲ ਇਹ ਹੈ ਕਿ ਸ਼ਾਰਟੇਜ ਚੱਲਦੀ ਪਈ ਹੈ, ਓਬਵੀਅਸਲੀ ਅਸੀਂ ਉਹਨਾਂ ਦੇ ਨਾਲ ਹੈ। PPE ਕਿੱਟ ਠੀਕ ਹੈ ਕਿ PPE ਕਿੱਟ ਜਿੱਥੇ ਸਾਨੂੰ ਜ਼ਰੂਰਤ ਹੋਏਗੀ, ਜਿਵੇਂ ਸਾਡੀ ਏਅਰਪੋਰਟ 'ਤੇ ਡਿਊਟੀ ਹੈ ਅਤੇ ਜਦੋਂ ਸਾਡੀ ਹੈਗੀ ਹੈ ਬਾਰਡਰ ਅਟਾਰੀ ਬਾਰਡਰ 'ਤੇ ਡਿਊਟੀ ਹੈ, ਉਦੋਂ ਸਾਨੂੰ PPE ਕਿੱਟ ਚਾਹੀਦੀ ਹੈ। ਓਬਵੀਅਸਲੀ ਜਦੋਂ ਸਾਨੂੰ ਮਤਲਬ ਇੰਨੇ ਜ਼ਿਆਦਾ ਲੋਕਾਂ ਦਾ ਐਕਸਪੋਜ਼ਰ ਹੋ ਰਿਹਾ, 100-150 ਲੋਕਾਂ ਦਾ ਐਕਸਪੋਜ਼ਰ ਹੋ ਰਿਹਾ, ਫਿਰ ਤਾਂ ਸਾਨੂੰ ਉਹ ਚਾਹੀਦੀ ਹੈ ਉੱਥੇ ਜ਼ਰੂਰ।
ਪੀਐਸਸੀ ਮਾਨਾ ਵਾਲਾ ਦੇ ਅੰਡਰ ਐਸਐਸਸੀ ਤਾਰਾਗੜ ਪਿੰਡਾਂ ਦੀਆਂ ਡਿਸਪੈਂਸਰੀਆਂ ਨੇ ਜਿਹੜੀ ਉਹਨਾਂ ਦੇ ਵਿੱਚ ਕੀ ਮੰਗ ਤੁਹਾਡੀ ਸਰ ਮੰਗ ਤੇ ਸਾਡੀ ਮੇਨ ਇਹੀ ਹੈਗੀ ਆ ਕਿ ਜਿਸ ਤਰ੍ਹਾਂ ਵੀ ਕੋਈ ਸਾਡਾ ਜਾਂਦਾ ਵਾ ਉਹਨੂੰ ਪੀਪੀ ਕਿੱਟ ਚਾਹੀਦੀ ਆ N95 ਮਾਸਕ ਮਹੱਈਆ ਕੀਤਾ ਜਾਵੇ ਅਸੀਂ 16 ਤਰੀਕ ਨੂੰ ਅੰਜਲਾ ਸਾਹਿਬ ਦੇ ਨਾਲ ਵੀ ਕਿਹਾ ਸੀ ਉਹਨਾਂ ਨੇ ਵੀ ਕਿਹਾ ਸੀ ਤੁਹਾਨੂੰ ਸਾਰਾ ਸਮਾਨ ਮਿਲ ਜਾਊਗਾ ਬਟ ਜਿਹੜੇ ਹੁਣ 16 ਤਰੀਕ ਨੂੰ ਉਸ ਦਿਨ ਯਾਤਰੂ ਗਏ ਆ ਪਾਕਿਸਤਾਨ ਉਹਨਾਂ ਮੁੰਡਿਆਂ ਕੋਲ ਕੋਈ ਵੀ ਸਮਾਨ ਨਹੀਂ ਸੀ ਹੈਗਾ ਜਿਨ੍ਹਾਂ ਦੇ ਵਿੱਚੋਂ ਦੋ ਕੇਸ ਪੋਜ਼ਿਟਿਵ ਪਾਏ ਗਏ ਆ ਉਹਨਾਂ ਨੂੰ ਕਿੱਥੇ ਰੱਖਿਆ ਗਿਆ ਹੁਣ ਉਹਨਾਂ ਨੂੰ ਆਈਸੋਲੇਟ ਕੀਤਾ ਗਿਆ ਅੱਛਾ ਉਹਨਾਂ ਦੇ ਟੈਸਟ ਹੋਏ ਨਹੀਂ ਜੀ ਅਜੇ ਤੇ ਜਸਟ ਆਈਸੋਲੇਟ ਹੀ ਕੀਤੇ ਆ ਹੁਣ ਮੇਨ ਮੰਗਾਂ ਕੀ ਹੈ ਤੁਹਾਡੀ ਮੇਨ ਮੰਗਾਂ ਸਾਡੀਆਂ ਤੇ ਆਪਣੀਆਂ ਵੱਖਰੀਆਂ ਹੈਗੀਆਂ ਵੀ ਰੈਗੂਲਰ ਕਰਨ ਵਾਸਤੇ ਆ ਕਿ ਸਾਨੂੰ 14 ਸਾਲ ਹੋ ਗਏ ਆ ਜੌਬ ਕਰਦਿਆਂ ਨੂੰ ਨਾ ਸਾਡੀ ਕੋਈ ਸਿਕਿਉਰਿਟੀ ਆ ਨਾ ਸਾਡੀ ਕੋਈ ਰੈਗੂਲਰ ਦਾ ਕੁਝ ਹੈਗਾ ਮੈਡਮ ਮਾਸਕ ਵਗੈਰਾ ਸਟੈਂਡੀ ਤੇ ਦਿੱਤੇ ਕੁਝ ਨਹੀਂ ਜੀ ਮਿਲਿਆ ਸਾਨੂੰ ਸਿੰਪਲ ਮਾਸਕ ਮਿਲਦੇ ਆ ਗਲਵਸ ਮਿਲਦੇ ਬਸ ਉਹਨਾਂ ਬੰਦਿਆਂ ਨੇ ਤੇ ਸਾਰੇ ਪਾਕਿਸਤਾਨ ਵਾਲੇ ਤੇ ਸਰ ਨੈਗੇਟਿਵ ਆਏ ਸੀਗੇ ਜਿਹੜੇ 41 ਬੰਦੇ ਸੀਗੇ ਹਾਂਜੀ ਉਹਨਾਂ ਦੀ ਤੇ ਰਿਪੋਰਟ ਨੈਗੇਟਿਵ ਸੀਗੀ ਸਰ ਇਹਦੇ ਬਾਰੇ ਮੈਨੂੰ ਨਹੀਂ ਪਤਾ ਬਟ ਉਧਰੋਂ ਰਿਪੋਰਟ ਆਈ ਜਿਹੜੀ ਹੈ ਨਾ ਉਹਦੇ ਵਿੱਚ ਦੋ ਪੋਸਟਰ ਪਾਏ ਗਏ ਆ ਤੇ ਹੁਣ ਮੈਨੂੰ ਤੁਸੀਂ ਡਿਊਟੀ ਛੱਡ ਕੇ ਆਏ ਹਾਂਜੀ ਜੇ ਨਹੀਂ ਤਾਂ ਮੰਗਾ ਮੰਗਿਆ ਜਾਂਦੇ ਅਗਲਾ ਕਦਮ ਤਾਂ ਲੱਗੀ ਹੋਏ ਸਰ ਫਿਰ ਤੇ ਇਹੀ ਸੋਚਦੇ ਪਏ ਵੀ ਅਸੀਂ ਮੰਗਲਵਾਰ ਤੱਕ ਦਾ ਅਲਟੀਮੇਟਮ ਦਿੱਤਾ ਵਾ ਜੇ ਸਰਕਾਰ ਸਾਨੂੰ ਸਾਰੀਆਂ ਪ੍ਰੋਵਾਈਡਸ ਕਰ ਦਿੰਦੀ ਆ ਕਿਟਸ ਵਗੈਰਾ ਮੁੰਡਿਆਂ ਨੂੰ ਦੇ ਦਿੰਦੀ ਆ N95 ਮਾਸਕ ਮਿਲ ਜਾਂਦੇ ਆ ਫਿਰ ਤਾਂ ਅਸੀਂ ਕੋਈ ਵੀ ਨਹੀਂ ਆਪਣੀ ਡਿਊਟੀ ਪ੍ਰੋਪਰ ਕਰਾਂਗੇ ਜਿਸ ਤਰ੍ਹਾਂ ਅਸੀਂ ਅੱਗੇ ਕਰਦੇ ਆ ਰਹੇ ਹਾਂ ਨਹੀਂ ਤੇ ਫਿਰ ਅਸੀਂ ਬਾਈਗਾਰਡ ਨਹੀਂ ਕਰਾਂਗੇ ਅਸੀਂ ਆਪਣੇ ਡਿਸਪੈਂਸਰੀਆਂ ਵਿੱਚ ਜਾਵਾਂਗੇ ਇਸੇ ਬਾਰੇ ਕਿਸੇ ਅਧਿਕਾਰੀ ਨਾਲ ਗੱਲ ਕੀਤੀ ਸੀ ਸਾਡੀ ਕਿਸੇ ਵੀ ਅਧਿਕਾਰੀ ਨਾਲ ਦੇ ਕੋਈ ਗੱਲ ਨਹੀਂ ਹੋਈ ਤੇ ਫਿਰ ਉਹ ਕਿਸ ਤਰ੍ਹਾਂ ਮਤਲਬ ਮੰਗਾ ਜਿਹੜੀ ਉਹ ਕਿਸ ਤਰ੍ਹਾਂ ਪਤਾ ਨਾਲ ਸਰ ਉਹਨਾਂ ਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ ਜਦੋਂ ਅਸੀਂ ਕੰਮ ਛੱਡਤਾ ਅੰਮ੍ਰਿਤਸਰ ਤੇ ਹਨੀ ਮਹਿਰਾ ਜੀਵੇ ਪੰਜਾਬ ਟੀਵੀ